सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए। धन्यवाद। हमारा एक ही सपना है, अपने शहर को पंजाब का नंबर एक का शहर बनाना। यह हम नहीं कह रहे हैं, यह नारा दिया था चुनाव जीतने से पहले हल्का राजपुरा के विधायक सरदार हरदयाल सिंह कंबोज ने, जिसको पूरा करने के लिए वह दिन रात एक कर रहे हैं। विकास की इसी कड़ी के तहत आज वार्ड नंबर 24 और वार्ड नंबर 11 में लगभग 25 लाख रुपए की लागत से हल्का विधायक द्वारा इंटरलॉकिंग टैलों से बनाए जाने वाली सड़कों आदि का काम अपने करकमलों से शुरू किया गया। आज दोपहर बाद हल्का राजपुरा के विधायक सरदार हरदयाल सिंह कंबोज अपनी टीम, जिसमें नगर कौंसिल के प्रधान श्री नरेंद्र शास्त्री, लोक भलाई ट्रस्ट के प्रधान श्री जगदीश कुमार जग्गा व PPCC सदस्य निर्भय सिंह मिल्टी के साथ पहुंचे मिर्च मंडी के नजदीक वार्ड नंबर 24 में, जहां नगर कौंसिल के उप प्रधान व वार्ड के पार्षद सरदार अमनदीप सिंह नागी व वार्ड निवासियों द्वारा विधायक सरदार हरदयाल सिंह कंबोज का फूल मालाओं से भव्य स्वागत किया गया। वहीं विधायक जी द्वारा वार्ड में विकास कामों की शुरुआत करते हुए अमनदीप सिंह नागी का मुंह भी मीठा करवाया गया। इसके बाद विधायक सरदार हरदयाल सिंह कंबोज पहुंचे वार्ड नंबर 11 में, जहां वार्ड के पार्षद गुरिंदर पाल सिंह जोगा व वार्ड निवासियों द्वारा विधायक जी का जोरदार स्वागत किया गया व सरदार कंबोज ने उक्त वार्ड में विकास कार्यों की शुरुआत करते हुए नींव पत्थर भी रखा। इस मौके पर जहां न्यूज 89 से बात करते हुए वार्ड निवासियों ने विधायक जी द्वारा शहर में युद्ध स्तर पर विकास करवाने की बात कही, वहीं हल्का राजपुरा के विधायक सरदार हरदयाल सिंह कंबोज ने भी राजपुरा को एक नंबर का शहर बनाने की बात करते हुए क्या कहा, आइए सुनते हैं। वार्ड च कम्मा दी शुरुआत हो रही है, किस तरह देख रहे हो? MLA साहब ते अपना नागी साहब, इन्हां दी कृपा नाल सारा ही मोहल्ले दा काम हो रहा जी। सारे वार्ड नंबर 24 नंबर वार्ड दा की काम हो रहे हैं, होर केड़े काम चाहते हो तुसी? हुण काम इक तां सड़कां बन गईआं जी, लाइटां लगवातीआं जी इन्होंने। हाँ जी हाँ जी, बाकी पानी वाले भी जिते पानी नहीं जाते उत्थे पानी वाले पैप पुवाते जी, सीवरेज भी पुवाता। ठीक है जी। पब्लिक च की ओह मैसेज है जी MLA साहब बारे ते नागी साहब बारे की? पब्लिक बहुत खुश है जी, कांग्रेस सरकार बारे की कहना चाहते हो? कहंदे आ जी, मतलब सानू तां हर बारी नागी साहब वर्गा या MLA साहब वर्गा यही बंदा मिलना चाहीदा। ਇਹ ਅੱਜ ਆਪਣਾ ਗਲੀ ਦਾ ਉਦਘਾਟਨ ਕਰਾ ਰਹੇ ਹਾਂ ਜੀ MLA ਸਾਹਿਬ। ਹਾਂਜੀ ਹਾਂਜੀ, 11 ਲੱਖ ਦਾ ਐਸਟੀਮੇਟ ਆ ਜੀ, ਇੱਥੇ ਟਾਈਲਾਂ ਦਾ ਲੱਗ ਰਹੀ। ਅਤੇ ਹੋਰ ਵੀ ਇਸ ਤੋਂ ਇਲਾਵਾ ਸ਼ਹਿਰ 'ਚ 11 ਨੰਬਰ ਵਾਰਡ 'ਚ ਜਾਣਾ ਜੀ ਇਸ ਤੋਂ ਬਾਅਦ? ਅੱਛਾ ਜੀ ਹਾਂਜੀ, ਗੁਰਦੁਆਰਾ ਸਾਹਿਬ ਦੇ ਨਾਲ ਗੁਰਿੰਦਰ ਸਿੰਘ ਜੋਗੇ ਦਾ ਵਾਰਡ ਆ, ਵਾਰਡ 'ਚ ਵੀ ਉਦਘਾਟਨ ਕਰਨਾ ਜੀ। ਅਤੇ ਉਸੀ 'ਚ ਕਿੰਨਾ ਕੁ ਹੈਗਾ ਕੰਮ? 10-12 ਲੱਖ ਦਾ ਕੰਮ ਹੈ ਜੀ। ਅੱਛਾ, खुशी दी गल है, वार्ड नंबर 24 दे विच उस जिहड़े अधूरे पए काम सी उहनां नूं कंप्लीट असीं करन जा रहे आ। यह जिहड़ा वार्ड आ साडा अमनदीप नाकी जिहड़े साडे वाइस प्रैजीडेंट हैगे उहनां दा वार्ड आ, ते पूरी टीम मेरी बाबा शिवनाथ जी सारे ही नाल ही साडे कौंसल दे प्रधान नरेंद्र शास्त्री जी, जगदीश जग्गा जी साडे मेरे बाकी कौंसल साहिबान सारी मेरी टीम मेरे नाल है। ते मैनूं खुशी है कि असीं जिहड़ियां गल्लां कीतीआं सी, मास्टर जी कित्थे ने, रामपाल ਉਹ ਅਸੀਂ ਪੂਰਾ ਕਰਨ ਜਾ ਰਹੇ ਹਾਂ। ਇੱਕ ਸ਼ੁਰੂਆਤ ਕੀਤੀ ਆ, ਜਿਵੇਂ ਮੈਂ ਤੁਹਾਨੂੰ ਕਹਿ ਕਰਦਾ ਸੀਗਾ ਕਿ ਤੁਸੀਂ ਵੇਖੋਗੇ ਕਿ ਇਹ ਪੂਰੇ ਪੰਜਾਬ ਦੇ ਵਿੱਚੋਂ ਮੇਰੀ ਇਹ ਕੋਸ਼ਿਸ਼ ਹੋਏਗੀ ਕਿ ਪੰਜਾਬ ਦਾ ਇੱਕ ਨੰਬਰ ਦਾ ਜਿਹੜਾ ਹਲਕਾ ਵਿਕਾਸ ਦੇ ਪੱਖੋਂ ਬਣੇ, ਉਹਦੀ ਸ਼ੁਰੂਆਤ ਅਸੀਂ ਕੀਤੀ ਆ ਮਿਊਂਸੀਪਲ ਕੌਂਸਲ 'ਚ। ਪਹਿਲਾਂ ਜਿਵੇਂ ਸੀਵੇਜ ਕਲੀਨਿੰਗ ਮਸ਼ੀਨ ਲਿਆ ਕੇ ਹੁਣ ਅਸੀਂ ਜਿਹੜੀ ਲਿਫਟ ਹੈਗੀ ਆ ਉਹ ਲੈਣ ਜਾ ਰਹੇ ਹੈਗੇ ਹਾਂ, ਅਤੇ ਜਿਹੜੇ ਕੰਮ ਹੈਗੇ ਆ ਇਹ ਕੰਮਾਂ ਦੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ। ਕੱਲ੍ਹ ਹੀ 2 ਦਿਨ ਪਹਿਲਾਂ ਹੀ ਜਿਹੜੇ ਹੈਗੇ ਆ ਲਗਭਗ 9-9.5 ਕਰੋੜ ਰੁਪਏ ਦੇ ਜਿਹੜੇ ਟੈਂਡਰ ਜਿਹੜੇ ਉਹ ਖੁੱਲ੍ਹ ਗਏ ਆ, ਜਿੰਨਾ ਸਾਡਾ ਆਊਟਰ ਏਰੀਆ ਹੈਗਾ ਉਹ ਸਾਰਾ ਅਸੀਂ ਕੰਪਲੀਟ ਕਰਨ ਜਾ ਰਹੇ ਹਾਂ ਇੱਕ ਵਾਰੀ। ਅਸੀਂ ਜਿਹੜੇ ਟੈਂਡਰ ਖੁੱਲ੍ਹ ਗਏ ਆ ਉਹ ਕੋਈ 9.5 ਕਰੋੜ ਰੁਪਏ ਦੇ, ਅਤੇ ਜਿਹੜੇ ਟੋਟਲ ਜਿਹੜੇ ਕੰਮ ਆ ਉਹ ਕੰਪਲੀਟ ਹੋਣ ਜਾ ਰਹੇ ਆ। ਇੱਕ ਹੋਰ ਜਿਹੜੇ ਕੋਈ 3.5 ਕਰੋੜ ਰੁਪਏ ਦੇ ਕੰਮ ਆ ਉਹ ਵੀ ਜਿਹੜੇ ਹੈਗੇ ਆ ਅਪ੍ਰੈਲ ਦੇ ਮਹੀਨੇ ਦੇ ਵਿੱਚ ਉਹ ਕੰਪਲੀਟ ਕਰਾ ਕੇ ਨੀਅਰ ਅਬਾਊਟ 12 ਕਰੋੜ ਰੁਪਇਆ ਜਿਹੜਾ ਸ਼ਹਿਰ ਦੇ ਵਿਕਾਸ ਲਈ ਲੱਗੇਗਾ। ਇਹ ਤੋਂ ਬਾਅਦ ਅਸੀਂ ਸੜਕਾਂ ਦਾ ਸ਼ੁਰੂਆਤ ਕਰਨ ਲੱਗੇ ਹਾਂ। ਸੜਕਾਂ ਮੈਨੂੰ ਦੱਸਣ 'ਚ ਇਸ ਗੱਲ ਦੀ ਖੁਸ਼ੀ ਆ ਕਿ ਮੇਰੇ ਇਲਾਕੇ ਦੀਆਂ ਲਗਭਗ 60 ਕਿਲੋਮੀਟਰ ਜਿਹੜੀ ਚੌੜੀ ਸੜਕ ਆ ਜਿਹੜੀ ਮਨਜ਼ੂਰ ਹੋ ਗਈ, 60 ਕਿਲੋਮੀਟਰ ਦੀਆਂ ਜਿਹੜੀਆਂ ਸੜਕਾਂ, 60 ਕਿਲੋਮੀਟਰ ਚੌੜੀਆਂ 18 ਫੁੱਟ ਦੀਆਂ ਸੜਕਾਂ ਜਿਹੜੀਆਂ ਹੈਗੀਆਂ ਉਹ ਮਨਜ਼ੂਰ ਹੋਈਆਂ। ਅਤੇ ਜਿਹੜਾ ਅਪ੍ਰੈਲ, ਐਂਡ ਆਫ ਅਪ੍ਰੈਲ ਇਹ ਸਾਰਾ ਹੁਣ ਜਾ ਰਿਹਾ, ਜਿਵੇਂ ਲਿਬਰਟੀ ਚੌਂਕ ਤੋਂ ਲੈ ਕੇ ਗਗਨ ਚੌਂਕ ਤੱਕ ਇਹ ਓਲਡ ਬੱਸ ਸਟੈਂਡ ਵਾਲੀ ਰੋਡ, ਨਲਾਸ ਵਾਲੀ ਰੋਡ,
ਇੱਦਾਂ ਹੀ ਸ਼ਾਮਦੂ ਵਾਲੀ ਜਲੌਲੀ ਵਾਲੀ ਬਹੁਤ ਨੇ ਜਿਹੜੀਆਂ ਮਤਲਬ ਕਿ ਮੈਂ ਗਿਣਾਉਣ ਲੱਗਾ ਕਾਫੀ ਜ਼ਿਆਦਾ ਨੇ। ਇਹ ਤੋਂ ਇਲਾਵਾ 100 ਕਿਲੋਮੀਟਰ ਦੇ ਨੇੜੇ ਸਾਡਾ ਟੋਟਲ ਜਿਹੜਾ ਹੈਗਾ ਰਿਪੇਅਰ ਦੀਆਂ ਜਿਹੜੀਆਂ ਸੜਕਾਂ ਸੀ 28 ਸੜਕਾਂ ਨੇ ਮੇਰੀਆਂ ਹੁਣ ਅਤੇ ਲਗਭਗ ਨੀਅਰ ਅਬਾਊਟ 100 ਕਿਲੋਮੀਟਰ ਆ ਉਹਦੇ ਵੀ ਜਿਹੜੇ ਹੈਗੇ ਆ ਇਹ ਅਪ੍ਰੈਲ ਮਈ ਦੇ ਫਸਟ ਵੀਕ 'ਚ ਕੰਮ ਸ਼ੁਰੂ ਹੋ ਗਿਆ ਹੈ। ਹੋਰ ਬੜੀ ਖੁਸ਼ੀ ਹੈ ਮੈਨੂੰ ਦੱਸਣ ਦੇ ਲਈ ਕਿ ਪੰਜਾਬ ਦਾ ਪਹਿਲਾ ਸ਼ਹਿਰ ਆ ਹਲਕਾ ਰਾਜਪੁਰਾ ਜਿਹਦੇ ਵਿੱਚ ਪੀਣ ਵਾਲੇ ਪਾਣੀ ਦੇ ਲਈ ਜਿੱਦਾਂ ਸ਼ਹਿਰ ਦੇ ਵਿੱਚ ਸਾਡਾ BML ਤੋਂ ਪਾਣੀ ਚੱਕ ਕੇ ਅਸੀਂ ਦਿੰਦੇ ਹਾਂ ਪੂਰੇ ਪਿੰਡਾਂ ਨੂੰ ਵੀ ਪੀਣ ਵਾਲੀ ਸਪਲਾਈ ਜਿਹੜੀ ਪਾਣੀ ਉਹ BML ਤੋਂ ਟ੍ਰੀਟਮੈਂਟ ਦੇ ਰਾਹੀਂ ਆਏਗੀ ਕਿਸੇ ਨੂੰ RO ਲਾਉਣ ਦੀ ਵੀ ਲੋੜ ਨਹੀਂ। 122 ਕਰੋੜ ਰੁਪਇਆ ਛੋਟਾ ਨਹੀਂ ਹੈ ਬੜੀ ਵੱਡੀ ਅਮਾਊਂਟ ਆ 122 ਕਰੋੜ ਰੁਪਏ ਦੀ ਸਾਰੇ ਪਿੰਡਾਂ ਨੂੰ ਪੀਣ ਵਾਲਾ ਪਾਣੀ ਜਿਹੜਾ ਸਾਫ਼ ਸੁਥਰਾ ਪਾਣੀ ਵੀ ਮਿਲੇਗਾ। ਬਨੂੜ ਕੈਨਾਲ ਜਿਹੜੀ ਹੈਗੀ ਆ ਉਹ ਇਸੇ ਜਿਹੜੇ ਸਾਡਾ ਆਉਣ ਵਾਲਾ ਜੀਵੀ ਦਾ ਸੀਜ਼ਨ ਉਹ ਤੋਂ ਪਹਿਲਾਂ ਕੰਪਲੀਟ ਹੋਣ ਜਾ ਰਹੀ ਹੈ। ਬਨੂੜ ਦਾ ਜਿਹੜਾ ਹੈਗਾ ਸਟੇਡੀਅਮ ਉਹ ਕੰਪਲੀਟ ਹੋਣ ਜਾ ਰਿਹਾ। ਬਨੂੜ 3 ਕਰੋੜ ਰੁਪਇਆ ਮੈਂ ਬਿਜਲੀ ਦੇ ਕੰਮਾਂ ਦੇ ਲਈ ਜਿਹੜੇ ਸੁਧਾਰ ਲਈ ਦਿੱਤੇ ਆ ਉਹ ਕੰਮ ਬੜਾ ਚੰਗੀ ਪੱਧਰ 'ਤੇ ਚੱਲ ਰਿਹਾ ਹੈਗਾ। ਇੱਦਾਂ ਹੀ ਅਸੀਂ ਇੱਕ ਬਹੁਤ ਵਧੀਆ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਗੌਰਮੈਂਟ ਆਫ ਇੰਡੀਆ ਦੇ ਕੋਲ ਇੱਕ ਪ੍ਰੋਜੈਕਟ ਭੇਜਿਆ ਹਲੇ ਉਹ ਮਨਜ਼ੂਰੀ ਤਹਿਤ ਉਹ ਮੈਂ ਦੱਸਦਾ ਨਹੀਂ ਹਲੇ ਕਿਉਂਕਿ ਪਹਿਲਾਂ ਹੋਤੇ ਆ ਜਾਏ। ਇਹ ਜਿਹੜੇ ਕੰਮ ਮੈਂ ਤੁਹਾਨੂੰ ਗਿਣਾ ਰਿਹਾ ਤਾਂ ਪਾਸ ਹੋ ਚੁੱਕੇ ਆ। ਇਨਵਾਇਰਮੈਂਟ ਪਾਰਕ ਸਾਡਾ ਉਰੇ ਪਾਰਕ ਪਾਸ ਹੋ ਗਿਆ ਸਾਡੇ ਫੋਕਲ ਪੁਆਇੰਟ ਦੇ ਗਮਾਡਾ ਦੇ ਰਾਹੀਂ ਪਹਿਲਾਂ ਅੱਗੇ ਕਮੇਟੀ ਤੋਂ ਵੀ ਪੈਸਾ ਲੱਗਦਾ ਹੁੰਦਾ ਸੀ ਐਤਕੀ ਮੈਂ ਗਵਾਡਾ ਤੋਂ ਲੈ ਕੇ ਆਇਆ ਪੈਸਾ ਉਹ ਸਾਰਾ ਸਾਡਾ ਫੋਕਲ ਪੁਆਇੰਟ ਦਾ ਏਰੀਆ ਜਿਹੜਾ ਵਾ ਉਹ ਟੋਟਲ ਜਿਹੜੇ ਟੈਂਡਰ ਅਗਲੇ ਵੀਕ 'ਚ ਲੱਗ ਰਿਹਾ ਅਤੇ ਪੂਰੀ ਸੜਕ ਵੀ ਜਿਹੜੀ ਹੈਗੀ ਆ ਉਹ ਅਧੂਰੀ ਨਹੀਂ ਛੱਡੀ ਜਾਏਗੀ ਟੋਟਲ ਫੋਕਲ ਪੁਆਇੰਟ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਮੇਨਟੇਨ ਕਰਨ ਲੱਗੇ ਹਾਂ। ਸਰ ਇਸ ਤੋਂ ਇਲਾਵਾ ਵੀ ਸ਼ੁਰੂ 20 MVA ਦਾ ਜਿਹੜਾ ਟ੍ਰਾਂਸਫਾਰਮਰ ਓਨਲੀ ਇੰਡਸਟਰੀ ਵਾਸਤੇ ਉਹ ਲੈ ਕੇ ਆਇਆ। ਇਸ ਤੋਂ ਇਲਾਵਾ ਵੀ ਅੱਜ ਕਿਸੇ ਵਾਰਡ 'ਚ ਕੰਮ ਸ਼ੁਰੂ ਹੋਣਾ ਜੀ? ਇਹ ਤੋਂ ਇਲਾਵਾ ਅਸੀਂ 11 ਨੰਬਰ ਵਾਰਡ ਦੇ ਵਿੱਚ ਜਾ ਰਹੇ ਹਾਂ ਉੱਥੇ ਜਿਹੜਾ ਹੈਗਾ ਉਹ ਕੰਮ ਆ ਸਾਰੇ। ਠੀਕ ਰਾਜਪੁਰਾ ਸੇ ਕੈਮਰਾਮੈਨ ਲਲਿਤ ਕੁਮਾਰ ਕੇ ਸਾਥ ਮੀਡੀਆ ਪਰਸਨ ਸੰਦੀਪ ਚੌਧਰੀ ਨਿਊਜ਼ 18 ਨੇ। ਸਬਸਕ੍ਰਾਈਬ ਕਰੇ ਨਿਊਜ਼ 18 ਚੈਨਲ ਕੋ ਔਰ ਬੈਲ ਆਈਕਨ ਦਬਾਨਾ ਨਾ ਭੁਲੇ ਸਬਸੇ ਤੇਜ਼ ਸਬਸੇ ਪਹਿਲੇ ਖਬਰੇਂ ਦੇਖਣੇ ਕੇ ਲੀਏ। ਧੰਨਵਾਦ।